एवरीवन वेलकम बैक टू द चैनल, होप यू आर एब्सोल्युटली फाइन। आज आए हैं ब्रैम्पटन ते इत्थे पैरी बहुत ज्यादा ठंड ते अज सवेरे सवेरे थोड़ा काम ते चले हैं दोस्तां नाल गड्डी दे टायर चेंज करवाण ते चलो जाने हैं ते नाल नाल देखदे हैं फिर की प्रोसीजर है पूरा। बाकी सुनो ना गड्डी पूरी खराब हो गई। आप है साडे स्नो टायर, बस असी स्नो टायर ही चेंज कराने हैं क्योंकि तुसी जिद्दां देख रहे हो इन्नी इन्नी स्नो पई हुई है बाहर ते अपना स्नो विच जिहड़ी हैगी आ गड्डी थोड़ा स्किड करनी शुरू कर दिंदी है ते बहुत जरूरी है स्नो टायर पाने। बस असी पहुंच गए हुण दुकानां ते इत्थे हुण देख रहे हैं की हिसाब किताब है। जे तां खुली हुई है दुकान तां करा लईए चेंज फटाफट। आ हो गया अपने गड्डी का टायर चेंज। हाँ जी सीन इदा होया कि एक गड्डी का हो गया हम टायर चेंज से दूजी नूं लगना टाइम तो असी सोचा कि थोड़ा टाइम का यूटिलाइज करते हुए इन्नी देर थोड़ा कितने खाने पीन चलते हैं तो हमने चलें अभी तो नाल नाल सानू भी दिखाने नज़ारे ब्रैम्पटन के। वो तो अभी अपने मैं आपके पीछे कब से था, नहीं आप यहाँ पे सिग्नल मारा था रुक गए इसके लिए, मैं इसके पीछे कब से चलो वहाँ से चले आ रहा हूँ यहाँ पे। रश इन्ना ज्यादा पार्किंग की जगह नहीं मिल रही। असीं आए हैं अपने फेवरेट रेस्टोरेंट वेजिटेरियन राजधानी। ओह इधर रश ही बहुत, रश बहुत ही ज्यादा पर सानू मिल गई है हम जगह बैठने की तो असीं अपना करन लगे हैं फूड इंजॉय तो इस तो बाद फिर देखते हैं अगले कितने जाना है। बाकी जगह वधिया राजधानी, इतने पहला भी काफ़ी हरी आए हैं, मैं पहला भी एक ब्लॉग से राजधानी किया कवर जोड़ा भी है ब्रैम्पटन वो तो चलो जानते ही होना, बाकी जो नवे है वो आगे ट्राई कर सकते हैं। सही है वैजीटेरियन फूड इन्हों का तो इदा तो है इन्हों का थोड़ा सिटिंग अरेंज तो इतने सारा इन्हों का खाण पीन का मोस्टली मिठाइया का भी है सिस्टम स्वीट स्नैक्स सारा कुछ तो बाकी आप इतने बैठे टेबल पर तो अपना प्रोग्राम चल रहा है। तो आप इंजॉय कर रहे हैं अपनी समोसा चाट तो राजधानी तो अपने शर्मा जी भाजी तेजे कितने छोले भटूरे आ रहे हैं, चाह कितने है? चाह भी आ रही है, आ रही है। अच्छा। शर्मा जी एक गल दसो अपने इतने ब्रैम्पटन होर पंजाबी रेस्टोरेंट केड़ा वधिया है? ब्रैम्पटन रेस्टोरेंट जी मतलब इधर राजधानी तो इलावा होर केड़ा वधिया है? बराड़ वधिया है, बराड़ वधिया है, बराड़ स्वीट्स। ओके ते वो भी वेजिटेरियन है कि नॉन वेजिटेरियन? वेजिटेरियन है। ओके मतलब दूसरा वेजिटेरियन रेस्टोरेंट है जड़ा अपना वो बराड़ है। बाकी राजधानी भी मतलब ठीक है, तो रेट सही है ना तो राजधानी ट्राई कर सकते हैं। चलो बराड़ भी वधिया वधिया, असीं तां काफ़ी रेस्टोरेंट ट्राई कर रहे हैं ब्रैम्पटन ते वधिया, वैसे ब्रैम्पटन खाण पीन की तो कोई दिक्कत नहीं हैगी। पर एक गल तुसीं दस्सो तुसीं मतलब इंडिया का फूड मिस तो नहीं करते इत्थे ब्रैम्पटन? कुछ नहीं मिस करते, चलो वधिया गल है। असीं जिद्दां टायर चेंज करवाण आए सीगे गड्डी दे दोस्तां दी ते स्नो टायर असीं पवा लिया गया ते असीं जिन्हां ने मेरे एक फ्रेंड ने करवाए टायर चेंज इन्हां नूं पुछदे कि स्नो टायर इन्हां ने पवाए आ क्यों पवाने पैंदे सानूं कैनेडा विच स्नो टायर ते की चार्जेस हैगे आ ते भाजी थोड़ा जिहा दसो। हाँ जी मैं तां पवाया कि टायर क्योंकि स्नो च गड्डी स्लिप हो जांदी आ इस करके जिहड़े आपां स्टैंडर्ड टायर हुंदे उह चलदे नहीं हैगे। अच्छा इस करके सानूं पवाउणे पैंदे आ क्योंकि मेरी दो वारी किसी वारी जिहड़ी पुरानी गड्डी सी स्लिप होई गई। अच्छा अच्छा चलो आप देखते हैं कि आज जिदा गड्डी खड़ी है अपनी थोड़ा जहाँ दिखाओ कि आ स्नो टायर आ है गया तो अपने खोलिया जाए माड़ा जहाँ ट्रंक के असं पुराने भी टायर दिखाने तो की डिफरेंस है दोनों के टायरों में आ भी देख लेंगे माड़ा जहाँ। इन गुड्डी थोड़ी क्या नाम छोटी होंगी है, उन्होंने गुड्डी थोड़ी बड़ी होंगी है। ओके अपने रखे हुए पीयूष ने जो विंटर आती है तो विंटर टायर असि स्नो टायर जो है गड्डी चेंज करवा लेने जी आप शॉप से आए थे ऑल स्टार ऑटो सर्विस कोई प्रमोशन नहीं कर रहे दुकान की पर वैसे चलो दस रहे कि तो असी टायर आ गड्डी से चेंज करवाए ब्रैम्पटन शॉप हैगी है तो जो तो समर जान गया तो टायर अपने ही है उदो दोबारा जितने आके टायर चेंज करवा लेने तो भाजी कितने गए कितने पैसे लगे टायर चेंज करवाने के नाम अपनी चार टायर के $60 लगे साढ़े। ओके मतलब चारों टायर सानू चेंज कराने ही पैने तो $60 चेंज करवाने लगने तो टाइम चलो तकरीबन तकरीबन सवेरे सवेरे असं आ गए थे तो घंटा डेढ़ घंटा सानू लग गया चेंज करवाने का
ਹੁਣ ਅਸੀਂ ਜਿੱਦਾਂ ਦੇਖ ਸਕਦੇ ਹਾਂ ਕਿ ਗੱਡੀ 'ਤੇ ਕਾਫ਼ੀ ਜ਼ਿਆਦਾ ਨਿਸ਼ਾਨ ਪਏ ਆ, ਕਿਉਂਕਿ ਜਦੋਂ ਸਨੋ ਪੈਂਦੀ ਤਾਂ ਕਾਫ਼ੀ ਗੱਡੀ ਅਸੀਂ ਦੇਖ ਸਕਦੇ ਹਾਂ ਕਿ ਗੰਦੀ ਹੋ ਜਾਂਦੀ ਹੈ। ਅਤੇ ਹੁਣ ਅਸੀਂ ਚੱਲੇ ਹੈਗੇ ਹਾਂ ਗੱਡੀ ਧਵਾਉਣ ਲਈ, ਅਤੇ ਉਹ ਵੀ ਦਿਖਾਉਂਦੇ ਹਾਂ ਕਿ ਕੈਨੇਡਾ ਵਿੱਚ ਅਸੀਂ ਗੱਡੀ ਕਿੱਦਾਂ ਵਾਸ਼ ਕਰਦੇ ਹਾਂ। ਤਾਂ ਚਲੋ ਚੱਲਦੇ ਹਾਂ। ਹਾਂਜੀ, ਅਸੀਂ ਪਹੁੰਚ ਗਏ ਹੁਣ ਕਾਰ ਵਾਸ਼ 'ਤੇ, ਅਤੇ ਗੱਡੀਆਂ ਵਾਸ਼ ਹੋਣ ਲੱਗੀਆਂ। ਅਤੇ ਇੱਥੇ ਕਾਰ ਵਾਸ਼ ਜਿਹੜੀ ਹੈਗੀ ਉਹ ਆਪਣੇ ਆਪ ਹੀ ਕਰਨੀ ਪੈਂਦੀ ਹੈਗੀ ਹੈ, ਅਤੇ ਇਹਦੇ ਹਰ ਮਿੰਟ 'ਤੇ ਕੁਛ ਡੋਲਰਸ ਲੱਗਦੇ ਆ। ਮੇਰੇ ਹਿਸਾਬ ਨਾਲ ਇੱਕ ਮਿੰਟ 'ਤੇ $1 ਹੁੰਦਾ। ਹੁਣ ਇਹ ਪੇਮੈਂਟ ਅਸੀਂ ਕਰਨੀ ਹੈ ਤਾਂ ਪਤਾ ਚੱਲ ਹੀ ਜਾਏਗਾ, ਅਤੇ ਦੇਖਦੇ ਹਾਂ ਕੀ ਪੂਰਾ ਪ੍ਰੋਸੀਜਰ ਹੈਗਾ ਗੱਡੀ ਧੋਣ ਦਾ। ਤਾਂ ਇੱਥੇ ਹਿਸਾਬ ਹੈ ਇੱਦਾਂ ਹੈਗਾ ਕਿ ਤੁਸੀਂ ਇੱਥੇ ਆਪਣਾ ਕਾਰਡ ਟੈਪ ਕਰ ਸਕਦੇ ਹੋ, ਅਤੇ $3 ਲੱਗਦੇ ਆ ਤੁਹਾਡੇ ਟੈਪ ਕਰਨ ਦੇ, ਅਤੇ ਤੁਹਾਨੂੰ 3 ਮਿੰਟ ਮਿਲਦੇ ਆ। ਅਤੇ ਅੱਜ ਤਾਂ ਤੁਸੀਂ ਟੈਪ ਵੀ ਕਰ ਸਕਦੇ ਹੋ, ਅਤੇ ਇਹਦੇ ਵਿੱਚ ਤੁਸੀਂ ਕੋਇਨ ਵੀ ਪਾ ਸਕਦੇ ਹੋ $3 ਤੋਂ ਸਟਾਰਟ। ਤਾਂ ਆਪਾਂ ਟੈਪ ਕਰਨਾ ਇੱਥੇ ਕਾਰਡ, ਅਤੇ ਟੈਪ ਕਰਨ ਤੋਂ ਬਾਅਦ ਅਸੀਂ ਦੇਖਦੇ ਹਾਂ ਸਾਡਾ ਜਿਹੜਾ ਟਾਈਮ ਹੈਗਾ ਸ਼ੁਰੂ ਹੁੰਦਾ ਕਿ ਨਹੀਂ ਹੁੰਦਾ। 3 ਮਿੰਟ ਪੂਰੇ ਮਿਲ ਗਏ ਆ, ਅਤੇ ਸਰ ਅਸੀਂ ਕਾਲ ਕਰਦਾ ਦੁਬਾਰਾ, ਟਾਈਮ ਹੋ ਗਿਆ ਸ਼ੁਰੂ। ਹਾਂਜੀ ਸ਼ਰਮਾ ਜੀ, ਕਿੱਦਾਂ ਲੱਗ ਰਿਹਾ ਗੱਡੀ ਹੋ ਰਹੀ ਹੈ ਸਾਫ਼? ਵਧੀਆ ਲੱਗ ਰਿਹਾ। ਕਿੱਦਾਂ ਲੱਗਦਾ ਮਤਲਬ ਤੁਹਾਨੂੰ ਕਿ ਇੰਡੀਆ ਮਜ਼ੇਦਾਰ ਸੀਗਾ ਗੱਡੀ ਸਾਫ਼ ਕਰਨਾ ਕਿ ਇੱਥੇ ਹੈ? ਸਭ ਤੋਂ ਪਹਿਲਾਂ ਗੱਡੀ ਧੋਤੀ ਜਾ ਰਹੀ ਹੈ ਪਾਣੀ ਨਾਲ। ਸ਼ਰਮਾ ਭਾਜੀ ਨਾਲ ਸਾਡੀ ਹੈਲਪ ਕਰਾ ਰਹੇ ਹਾਂ। ਤਾਂ ਇਹ ਪੂਰਾ ਪ੍ਰੋਸੀਜਰ ਹੈਗਾ ਇੱਥੇ ਕਿ ਤੁਸੀਂ ਕੀ ਕਰਨਾ ਚਾਹੁੰਦੇ ਆ, ਟਾਇਰ ਕਲੀਨ ਕਰਨਾ ਹੈ, ਰਿੰਸ ਕਰਨਾ ਹੈ, ਵਾਸ਼ ਕਰਨਾ ਹੈ, ਪ੍ਰੈਸ਼ਰ ਚੈੱਕ ਕਰਨਾ ਹੈ। ਤਾਂ ਤੁਸੀਂ ਇਹਨੂੰ ਜਿੱਧਰ ਵੀ ਘੁਮਾਓਗੇ ਉਸ ਹਿਸਾਬ ਨਾਲ ਇਹਦੇ ਵਿੱਚ ਜਿੱਦਾਂ ਪਾਣੀ ਲਈ ਹੈਗਾ ਇੱਕ ਹੋਰ ਬਰੱਸ਼ ਹੈਗਾ, ਉਹਦੇ ਨਾਲ ਅਸੀਂ ਸੋਪ ਵਗੈਰਾ ਯੂਜ਼ ਕਰ ਸਕਦੇ ਹਾਂ ਗੱਡੀ 'ਤੇ ਜਿੱਦਾਂ ਮਾਰਨਾ ਪਿਆ। ਬਾਕੀ ਉੱਥੇ ਆ ਜਿੱਦਾਂ ਸਾਡੀ ਘੜੀ ਲੱਗੀ ਹੋਈ ਹੈ, ਟਾਈਮ ਰਿਮੇਨਿੰਗ ਤਾਂ 58 ਸੈਕਿੰਡ ਜਿੱਦਾਂ ਰਹਿ ਗਏ। ਗੱਡੀ ਹੋ ਗਈ ਆਪਣੀ ਪੂਰੀ ਵਾਸ਼, ਹੁਣ ਆ ਰਹੀ ਹੈ ਵਾਰੀ ਦੂਜੀ ਗੱਡੀ ਦੀ। ਬਾਕੀ ਆਪਾਂ ਚਲੋ ਦੇਖਦੇ ਹਾਂ ਬਾਹਰ ਦਾ ਕੀ ਹਿਸਾਬ ਕਿਤਾਬ ਆ, ਹੋਰ ਕਿੰਨੀਆਂ ਗੱਡੀਆਂ ਆਉਂਦੀਆਂ ਪਈਆਂ ਅਕੋਰਡਿੰਗ ਲਈ ਇਹਨਾਂ ਨੇ ਜਿੱਦਾਂ ਚਲਾਇਆ ਹੋਇਆ ਟੈਪ ਐਂਡ ਵਾਸ਼ ਇੰਸਟਰਕਸ਼ਨ ਸਿਲੈਕਟ ਕਿੰਨੀ ਅਮਾਊਂਟ ਵੈਸੇ $3 ਇਹਨਾਂ ਨੇ ਪ੍ਰੀਚੈਕਟ ਅਮਾਊਂਟ ਹੈਗੀ ਹੈ, ਅਤੇ ਨਾਲ ਹੋਰ ਵੀ ਕਾਰ ਵਾਸ਼ ਹੈਗੇ ਆ। ਦੇਖ ਸਕਦੇ ਹੋ ਕਿ ਆਪ ਧੋਣੀ ਜਿਹੜੀ ਗੱਡੀ ਦਾ 5 ਕਾਰ ਵਾਸ਼ ਹੈਗੇ ਆ। ਇੱਥੇ ਕਾਰ ਵਾਸ਼ ਆਟੋਮੈਟਿਕ ਵੀ ਹੁੰਦੀ ਹੈ, ਤੁਸੀਂ ਉਹ ਕਰਾਉਣੀ ਉਹ ਕਰਾ ਲਓ, ਅਤੇ ਤਕਰੀਬਨ ਅਪਰੋਕਸੀਮੇਟਲੀ $15 ਲੱਗਦੇ ਆ। ਪਰ ਜੇ ਤੁਸੀਂ ਆਪਣੇ ਆਪ ਵਾਸ਼ ਕਰ ਲਓਗੇ ਤਾਂ ਤੁਹਾਡੇ $3 ਜਾਂ ਫਿਰ $6, ਕਿਉਂਕਿ ਮਲਟੀਪਲ ਆਫ 3 ਵਿੱਚ ਹੀ ਪੈਸੇ ਲੱਗਣੇ ਆ, ਤਾਂ ਤੁਸੀਂ ਆਪ ਵੀ ਗੱਡੀ ਧੋ ਸਕਦੇ ਹੋ। ਗੱਡੀ ਸਾਫ਼ ਕਰਨ ਦੀ ਫਾਈਨਲ ਸਟੇਜ, ਗੱਡੀ ਹੋ ਗਈ ਆਪਣੀ ਵਾਸ਼, ਅਤੇ ਹੁਣ ਆਪਾਂ ਇਹਨੂੰ ਲਾਉਂਦੇ ਪਾਰਕਿੰਗ। ਵਾਹ, ਗੱਡੀ ਹੋ ਗਈ ਇਕਦਮ ਆਪਣੀ ਪੂਰੀ ਸਾਫ਼। ਹਾਂਜੀ, ਆਪਣੀ ਗੱਡੀ ਹੋ ਗਈ ਆ, ਹੁਣ ਵਾਸ਼ ਵਾਲੀ ਜੀ ਗੱਡੀ ਚਲੋ ਦੇਖ ਲੈਂਦੇ ਹਾਂ ਪਹਿਲਾਂ ਕਿੱਦਾਂ ਸੀਗੀ, ਕਿਸ ਤਰ੍ਹਾਂ ਹੈਗੀ ਆ। ਹੁਣ ਇਹਨਾਂ ਨਾਲ ਗੱਲ ਕਰਦੇ ਹਾਂ ਯੂਜ਼ ਭਾਈ ਨਾਲ ਆਪਣੇ, ਅਤੇ ਹੁਣ ਪੁੱਛਦੇ ਇਹਨਾਂ ਨੂੰ ਕਿ ਅਸੀਂ ਗੱਡੀ ਆਪ ਕਿਉਂ ਸਾਫ਼ ਕੀਤੀ ਹੈ। ਅਸੀਂ ਆਟੋਮੈਟਿਕਲੀ ਸਾਫ਼ ਕਰ ਸਕਦੇ ਸੀਗੇ ਕਿ ਮਸ਼ੀਨ ਦੇ ਥਰੂ ਕਿ ਗੱਡੀ 'ਚ ਆਰਾਮ ਨਾਲ ਬੈਠੇ ਹੈਗੇ ਅਤੇ ਗੱਡੀ ਪੂਰੀ ਡਰਾਈ ਹੋ ਕੇ ਵਾਸ਼ ਹੋ ਕੇ ਬਾਹਰ ਆਏਗੀ। ਤਾਂ ਕੀ ਰੀਜ਼ਨ ਹੈ ਕਿ ਅਸੀਂ ਗੱਡੀ ਆਪ ਸਾਫ਼ ਕੀਤੀ ਹੈ ਅਤੇ ਨਹੀਂ ਆਟੋਮੈਟਿਕ ਵਾਸ਼ ਮਰ ਗਏ? ਇੱਕ ਤਾਂ ਚਲੋ ਆ ਹੋ ਗਿਆ ਕਿ ਕੋਸਟ ਜ਼ਿਆਦਾ ਕਿ ਇੱਥੇ ਚਲੋ 6 ਜਾਂ 6 ਡਾਲਰ ਲੱਗਣੇ ਆ, ਉੱਥੇ 10-15 ਲੱਗ ਜਾਏ, ਹੋਰ ਕੀ ਇਹਦਾ ਐਡਵਾਂਟੇਜ ਆ। ਤੁਸੀਂ ਆਪ ਤਰੀਕੇ ਨਾਲ ਧੋ ਸਕਦੇ ਹੋ ਗੱਡੀ ਨੂੰ, ਸਹੀ ਲੱਗਦਾ ਗੱਡੀ ਉੱਧਰੋਂ ਦੁੱਧ ਘਟਾਵਾਂਗੇ, ਉੱਧਰੋਂ ਨੀਚੇ ਤੋਂ ਨਹੀਂ ਧੋਣ ਦੀ ਗੱਡੀ। ਓਕੇ, ਠੀਕ ਹੈ, ਕਿਉਂਕਿ ਇੱਕ ਸਾਲਟ ਪਿਆ ਹੁੰਦਾ, ਠੀਕ ਹੈ, ਅਤੇ ਬਾਕੀ ਮਿਸਿੰਗ ਸਾਲਟ ਪਿਆ ਹੁੰਦਾ, ਫਿਰ ਸਾਲਟ ਨੀਚੇ ਲੱਗਦਾ ਗੱਡੀ 'ਤੇ ਤਾਂ ਉਹਨੂੰ ਜੰਗ ਲੱਗਣਾ ਸ਼ੁਰੂ ਹੋ ਜਾਂਦਾ, ਜਦੋਂ ਕਿ ਮੈਂ ਸੁਣਿਆ। ਇਸ ਕਰਕੇ ਬੈਟਰ ਇਹੀ ਕਿ ਤੁਸੀਂ ਆਪ ਧੋ, ਤਾਂ ਨੀਚੇ ਤੋਂ ਤੁਸੀਂ ਆਪ ਚੰਗੀ ਤਰ੍ਹਾਂ ਧੋ, ਅਤੇ ਵਧੀਆ ਹੈਗੀ, ਇੱਕ ਵਾਰੀ ਬੰਦੇ ਨੂੰ ਧੋਵਾਲਣੀ ਚਾਹੀਦੀ ਹੈ ਮਹੀਨੇ 'ਚ। ਜੇ ਆਪ ਇੱਕ ਦੋ ਵਾਰੀ ਅਸੀਂ ਆਟੋਮੈਟਿਕ ਕਰਾ ਸਕਦੇ ਹਾਂ, ਪਰ ਜੇ ਧੋਣੀ ਹੈ ਕਿ ਤਾਂ ਆਪ ਧੋ। ਹਾਂ, ਮੋਸਟਲੀ ਹਾਂ, ਅਗਰ ਇਹ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਤੁਸੀਂ ਵੈਲਕਮ ਹੋ ਜੀ। ਕਾਸਟ ਵਿੱਚ ਵੀ ਡਿਫਰੈਂਸ, ਕਾਸਟ ਵਿੱਚ ਕਿੰਨਾ ਡਿਫਰੈਂਸ ਆ ਜਾਂਦਾ ਹੈ ਬਾਕੀ ਜਿਹੜਾ, ਅਗਰ ਆਪਣੇ ਤੋਂ ਹੁੰਦੇ ਤਾਂ ਵੀ ਵਧੀਆ। ਓਕੇ, ਦੂਸਰੀ ਚੀਜ਼ ਅਸੀਂ ਇਹ ਬਾਕੀ ਦੇ ਨੀਚੇ ਤੁਸੀਂ ਗੱਡੀ ਧੋ ਸਕਦੇ ਹੋ।
ਨੀਚੇ ਤੋਂ ਧੁੰਦ ਨਹੀਂ ਆ ਉੱਥੇ ਨੀਚੇ ਤੋਂ ਧੁੰਦ ਚਲੋ ਅਸੀਂ ਆਰਾਮ ਨਾਲ ਆਪਣੀ ਗੱਡੀ ਵਾਸ਼ ਕਰ ਸਕਦੇ ਹਾਂ ਆਟੋਮੈਟਿਕ ਵਿੱਚ ਥੋੜਾ ਲੱਗਦਾ ਕਿ ਨਹੀਂ ਹੁੰਦਾ ਹਾਂ ਰਾਈਟ ਤੇ ਚਲੋ ਬਹੁਤ ਵਧੀਆ ਆਪਣੀ ਗੱਡੀਆਂ ਧੋਤੀ ਗਈ ਆ ਚਲੋ ਵੀਡੀਓ ਐਂਡ ਕਰਦੇ ਹਾਂ ਤੇ ਤੁਹਾਨੂੰ ਉਮੀਦ ਹੈ ਵੀਡੀਓ ਪਸੰਦ ਆਈ ਹੋਏਗੀ ਤੇ ਲਾਈਕ ਕਰੋ ਵੀਡੀਓ ਤੇ ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ ਚੈਨਲ ਤੇ ਆਪਣੇ ਇੰਸਟਾਗ੍ਰਾਮ ਚੈਨਲ ਤੇ ਫੋਲੋ ਕਰੋ ਆਈਡੀ ਹੈਗੀ ਰਾਹੁਲ _ ਮਿੱਟਾ ਲਿੰਕ ਡਿਸਕ੍ਰਿਪਸ਼ਨ 'ਚ ਤੁਹਾਨੂੰ ਮਿਲ ਜਾਏਗਾ ਤੇ ਹੋਰ ਵੀਡੀਓਜ਼ ਲਈ ਜੁੜੇ ਰਹੋ ਮਿਲਦੇ ਨੈਕਸਟ ਵੀਡੀਓ ਹੈਵ ਅ ਨਾਈਸ ਡੇ ਬਾਏ